ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਨੀਲਾ ਦੇ ਵਿੱਚ ਡੇਅਰੀ ਫਾਰਮਿੰਗ ਬਾਰੇ। ਕਿਵੇਂ ਇੱਕ ਪਹਾੜੀ ਦੇ ਉੱਪਰ ਗਾਵਾਂ ਰੱਖੀਆਂ ਹੋਈਆਂ ਹਨ ਅਤੇ ਇੱਕ ਫਾਰਮ ਬਣਿਆ ਹੋਇਆ ਹੈ ਅਤੇ ਕਿਸ ਤਰ੍ਹਾਂ ਉੱਥੋਂ ਦੁੱਧ ਪੈਦਾ ਕੀਤਾ ਜਾਂਦਾ ਹੈ ਅਤੇ ਸੇਲ ਕੀਤਾ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਸੋ ਬਣੇ ਰਹੋ ਸਾਡੇ ਚੈਨਲ 'ਤੇ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, ਅਸੀਂ ਡੇਅਰੀ ਫਾਰਮ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ। ਤਾਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਇਹ ਐਂਟਰੈਂਸ ਆ ਜਿੱਥੇ ਗਾਵਾਂ ਰੱਖੀਆਂ ਹੋਈਆਂ ਨੇ। ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦਿਖਾਉਂਦੇ ਜਾਵਾਂਗੇ। ਤੁਸੀਂ ਬਣੇ ਰਹੋ ਸਾਡੇ ਚੈਨਲ 'ਤੇ। ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਇਹਨਾਂ ਦੇ ਪੱਠੇ ਵੱਢਣ ਦਾ ਤਰੀਕਾ ਆਪਣੇ ਪੰਜਾਬੀਆਂ ਨਾਲੋਂ ਬਹੁਤ ਹੀ ਡਿਫਰੈਂਟ ਹੈ। ਇਹ ਦਾਅ ਨਾਲ ਪੱਠੇ ਵੱਢਦੇ ਨੇ। ਹਰੇਕ ਕੰਟਰੀ ਦਾ ਆਪੋ ਆਪਣਾ ਤਰੀਕਾ ਹੁੰਦਾ ਦੋਸਤੋ। ਇਹ ਇਹਨਾਂ ਦੀਆਂ ਗਾਵਾਂ ਨੇ ਜੀ, ਜੋ ਪਹਾੜੀ ਦੇ ਉੱਪਰ ਰੱਖੀਆਂ ਹੋਈਆਂ ਨੇ। ਇਹ ਬਿਨਾਂ ਸੰਗਲਾਂ ਤੋਂ ਹੀ ਰੱਖੀਆਂ ਹੋਈਆਂ ਨੇ। ਇਹ ਆਜ਼ਾਦ ਹੀ ਘੁੰਮਦੀਆਂ ਨੇ। ਵੈਸੇ ਇਹਨਾਂ ਦਾ ਇੱਕ ਏਰੀਆ ਦਿੱਤਾ ਹੈ, ਉਸ ਏਰੀਏ ਦੇ ਵਿੱਚ ਰਹਿੰਦੀਆਂ ਨੇ ਇਹ।
ਹਾਂਜੀ ਦੋਸਤੋ, ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਜਿੱਥੇ ਦੁੱਧ ਨੂੰ ਪਿਓਰੀਫਾਈ ਕੀਤਾ ਜਾਂਦਾ ਹੈ। ਇੱਥੇ ਅੱਡੋ ਅੱਡ ਦੁੱਧ ਦੀਆਂ ਵੈਰਾਈਟੀਆਂ ਤਿਆਰ ਕੀਤੀਆਂ ਜਾਂਦੀਆਂ ਹਨ, ਚੋਕੋਲੇਟ, ਪਲੇਨ ਜਾਂ ਕਈ ਹੋਰ ਫਲੇਵਰ। ਸੋ ਵੀਡੀਓ ਨੂੰ ਦੇਖਦੇ ਰਹੋ, ਇੰਜੋਏ ਕਰਦੇ ਰਹੋ। ਹਾਂਜੀ ਦੋਸਤੋ, ਇਸ ਜਗ੍ਹਾ ਦੇ ਉੱਪਰ ਤੁਸੀਂ ਆਪਣਾ ਦੁੱਧ ਬਾਏ ਕਰ ਸਕਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਤੁਹਾਡੇ ਸਾਥ ਦੀ ਲੋੜ ਹੈ। ਜੇ ਕੋਈ ਕਮੀ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਅੱਗੇ ਤੋਂ ਅਸੀਂ ਸੁਧਾਰ ਕਰਾਂਗੇ। ਸੋ ਤੁਸੀਂ ਆਪਣਾ ਪਿਆਰ ਦਿੰਦੇ ਰਹੋ। ਤੁਹਾਡਾ ਆਪਣਾ ਬੋਬੀ ਕਿੰਗਰਾ, ਧੰਨਵਾਦ।